यार बड़ा तगड़ा यार, खुला डुला काम कुछ नहीं है दूर दूर तक। कहते बाकी सारा कुछ भुल जाएंगे। ਵੀਕਾਰੀ ਨੂੰ ਤਿਆਰ ਹੋ ਚੁੱਕੇ ਹਾਂ ਅਸੀਂ ਅਤੇ ਹੁਣ ਅਸੀਂ ਤੁਰਦੇ ਹਾਂ ਇੱਥੋਂ ਰੂਮ 'ਚੋਂ ਅਤੇ ਜਾ ਕੇ ਸਾਰਾ ਘੁੰਮਦੇ ਫਿਰਦੇ ਹਾਂ ਵੀਕਾਰੀ 'ਚ, ਦੇਖਦੇ ਹਾਂ ਵੀ ਕੀ ਚੀਜ਼ਾਂ ਨੇ ਘੁੰਮਣ ਵਾਲੀਆਂ, ਜਿਵੇਂ ਫੋਰਟ ਨੇ ਕਈ ਟੈਂਪਲ ਆ ਅਤੇ ਸਾਰੇ ਘੁੰਮ ਕੇ ਤੁਹਾਨੂੰ ਨਾਲ ਦੀ ਨਾਲ ਬਲੌਗ ਦਿਖਾਵਾਂਗੇ। ਅੱਜ ਆਖਣ ਤੱਕ ਅਸੀਂ ਸੋਚਦੇ ਹਾਂ ਵੀ ਇੱਕ ਦਿਨ ਮਤਲਬ ਜਿਹੜਾ ਵੀ ਇੱਕ ਸਿਟੀ ਘੁੰਮਿਆ ਕਰਾਂਗੇ ਉਹਦੀ ਸਾਰੇ ਦਿਨ ਦੀ ਬਲੌਗ ਕਰਕੇ ਵਲੌਗ ਪਾ ਕੇ ਉਹ ਪਾਇਆ ਕਰਾਂਗੇ, ਆਫਟਰਨੂਨ ਅਪਲੋਡ ਕਰ ਦਿਆ ਕਰਾਂਗੇ ਬਣਾ ਕੇ। ਇੱਕ ਦਿਨ 'ਚ ਹੀ ਵਲੌਗ ਆ ਜਾ ਕਰੂਗਾ, ਇੱਕ ਦਿਨ 'ਚ ਹੀ ਰਾਤੋ ਰਾਤ ਅਪਡੇਟ ਹੋ ਜਾਵੇਗਾ। रात 11 बजे पहुँचे थे, इतने स्टे की होटल मंगलम के, वधिया रहा टाइम, तड़के तैयार होकर हम चले हैं। टैंकी हम जी करवा लगे दोबारा फुल, अभी फिर रात में रुकना ना पवे तो करके अभी पहले ही टैंकी फुल करा के हम जी। आप इतने आए हैं बीकानेर, इतने अपने साधुला जोड़ा अपना म्यूजियम ये थोड़ा दिखाने, फिर आप उधर बिल्डिंग दिखावे थोनों, तो आ जाओ। ये म्यूजियम की मेन एंट्रेंस है, गदर फिल्म च नहीं दिखाई थी है ना। अच्छा। गदर फिल्म चो चढ़ते ही भज भज डिगदे सी, ये वो ट्रेन है, एक डब्बा जेड़ा वो डब्बा है इतने रह गया, सनी देओल ने रौला पा लिया सीगा, सनी देओल इतने भुल गया, नहीं भुल गया नहीं, वो रौला पै गया सीगा। अच्छा। ये कहना चलो जी इतने फिर गल आ, ते ये दूजी एक फिल्म च भी आया गया अपने की ओ दिल वाले दलनिया फिल्म जेड़ा मैं नहीं भाई दी हुंदी, हां हां काजल काजल तीजी जेड़ी सानो सरदार च भाई दी हुंदी, ओ करके ए ते डब्बा ओ भी ओही आ ठीक है, ए महान डब्बा, हां महान डब्बा या ए जेड़े नाम जिते हुए आ देखो तो मेरा, हां अद्धे कुंडे वाला कप जेड़ी कहावत तुसी 20 बार सुनी होनी है, ए ओहो ए ओ कप है अद्धे कुंडे वाला कप, हां ए ना आपा मेनू जोत लगदी आ करनी लो जी आए अपने मेन तो असली कम कम दी चीज़ा हुण आईया ने, ये कहते आता वो आ जीत शक्तिमान बनाया सी वीडियो वाला कैमरा है, तो ये सारे ना महाराजे ने बहुत वधिया सकीनी मतलब वो बंदा सकीन सी है जे कम्मां दा, फोटोग्राफी की उन्होंने जानी आप ये नहीं कह सकते भी कल आप ही कर रहे हैं फोटोग्राफी, ये राजे कर गए पहला ये काम।
ਸੋਹਣਾ ਦ੍ਰਿਸ਼ ਸਾਰੇ ਅਲੱਗ ਅਲੱਗ ਖੜ੍ਹਦੇ ਆ ਜਾ ਮਿੱਤਰੋ ਇਹ ਆ ਜੂਨਾਗੜ੍ਹ ਕਿਲ੍ਹਾ ਇਹ ਕਹਿੰਦੇ 16 ਪੀੜ੍ਹੀਆਂ 'ਚ ਬਣਿਆ ਸੀ ਇਹ 1588 'ਚ ਬਣਨ ਲੱਗਿਆ ਅਤੇ 1936 'ਚ ਕੰਪਲੀਟ ਹੋਇਆ ਤਾਂ ਇਹਨੂੰ ਸੁਣ ਲਾ ਪਹਿਲਾਂ ਫਿਰ ਆਪਾਂ ਮੁੜਦੇ ਹੋਏ ਸਾਰੀਆਂ ਕਰੀ ਜਾਵਾਂਗੇ ਦੱਸੋ ਜੀ ਇੱਧਰ ਇੱਧਰ ਦਿਖਾ ਇੱਧਰ ਮਾੜਾ ਜਿਹਾ ਜਿਹੜੀ ਆਹ ਸਾਈਡ ਆ ਇਹ ਆ ਮੰਦਰ ਆ ਇੱਥੇ 33 ਕਰੋੜ ਦੇਵੀ ਦੇਵਤੇ ਨੇ ਮਤਲਬ ਉਹਨਾਂ ਦੀਆਂ ਮੂਰਤੀਆਂ ਲੈ ਕੇ ਰੱਖੀਆਂ ਹੋਈਆਂ ਨੇ ਮਹਾਰਾਜੇ ਨੇ ਕਿਉਂਕਿ ਜਦੋਂ ਔਰੰਗਜ਼ੇਬ ਸੀ ਨਾ ਅਤੇ ਉਹ ਪਸੰਦ ਨਹੀਂ ਕਰਦਾ ਸੀ ਉਹ ਢਾਉਣ ਨੂੰ ਫਿਰਦਾ ਸੀ ਸਾਰੇ ਮੰਦਰ ਆਪਣੇ ਇੰਡੀਆ 'ਚ ਉਹ ਇਸਲਾਮ ਧਰਮ ਨੂੰ ਵੱਧ ਪਹਿਲ ਕਰਦਾ ਸੀ ਉਹਨੇ ਸਾਰੇ ਇਕੱਠੇ ਕਰਕੇ ਜੋ ਵੀ ਮੂਰਤੀਆਂ ਸੀਗੀਆਂ ਸਾਰੀ ਇਕੱਠੇ ਕਰਕੇ ਲੈ ਕੇ ਇੱਥੇ ਰੱਖ ਦਿੱਤੀਆਂ ਪ੍ਰਾਈਵੇਟ ਦਿਖਾਉਣ ਨਹੀਂ ਪਏ ਠੀਕ ਜਦੋਂ ਕੋਈ ਪ੍ਰੋਗਰਾਮ ਹੁੰਦਾ ਕਰਤਾ ਉਹ ਸ਼ੋਅ ਹੁੰਦੀਆਂ ਨੇ ਸਭ ਤੋਂ ਵੱਡਾ ਇੱਕ ਸੈਂਟੀਫਿਕ ਰੀਜ਼ਨ ਇਹ ਮੰਨਿਆ ਜਾਂਦਾ ਵੀ ਜਿਹੜੇ ਉਹ ਸੁਰਾਖ ਬਣਾਏ ਗਏ ਨੇਗੇ ਉੱਪਰ ਪੋਰਸ਼ਨ ਦੇ ਵਿੱਚ ਜਿਹੜੀ ਬਾਹਰਲੀ ਹਵਾ ਹੁੰਦੀ ਹੈ ਇਹ ਲੈ ਵੀ ਮਿੱਤਰੋ ਇਹ ਆ ਸੀ ਇਨਰ ਪਾਰਟ ਦੇ ਮਤਲਬ ਕਿਲ੍ਹੇ ਦਾ ਅੰਦਰਲਾ ਭਾਗ ਆ ਇਹ ਅਤੇ ਇੱਥੇ ਯਾਰ ਮੇਨ ਖਾਸੀਅਤ ਬਾਬੇ ਪਤਾ ਕੀ ਆ ਜੇ ਤੁਸੀਂ ਕੁਝ ਦੇਖੋ ਜਿਹੜਾ ਤੁਹਾਨੂੰ ਲੱਗੋ ਜਿੱਦਾਂ ਮਸ਼ੀਨ ਨਾਲ ਕੰਮ ਕੀਤਾ ਬਟ ਨਹੀਂ ਇਹ ਕਾਰੀਗਰੀ ਜਾਣੀ ਬਹੁਤ ਸੋਹਣੀ ਕੀਤੀ ਵੀ ਇਹਨਾਂ ਨੇ ਹਰੇਕ ਚੀਜ਼ ਇਹਨਾਂ ਨੇ ਜਾਣੀ ਬਹੁਤ ਲਹਿਜੇ ਨਾਲ ਤਿਆਰ ਕੀਤੀ ਵੀ ਆ ਜਿਵੇਂ ਨਾ ਮੈਂ ਇੱਥੇ ਇੱਕ ਚੀਜ਼ ਨੋਟਿਸ ਕੀਤੀ ਹੈ ਜਿਵੇਂ ਆਪਣੇ ਹਰਿਮੰਦਰ ਸਾਹਿਬ 'ਚ ਕਾਰੀਗਰੀ ਕੀਤੀ ਵੀ ਆ ਵਿੱਚ ਪੇਂਟਿੰਗ ਕੀਤੀ ਵੀ ਆ ਲੱਗਦੀ ਹੈ ਵੀ ਵਾਲਪੇਪਰ ਨੇ ਉਵੇਂ ਇੱਥੇ ਸਾਰੀ ਜਾਣੀ ਕਾਰੀਗਰੀ ਬੰਦਿਆਂ ਨੇ ਕੀਤੀ ਵੀ ਆ ਨਿੱਕੀ ਨਿੱਕੀ ਚੀਜ਼ ਕੋਈ ਮਸ਼ੀਨ ਨਾਲ ਨਹੀਂ ਬਣਾਈ ਵੀ ਇਟਾਲੀਅਨ ਪੱਥਰ ਉੱਥੇ ਕਈ ਚੀਜ਼ਾਂ 'ਤੇ ਲੱਗਿਆ ਹੋਲੈਂਡ 'ਚੋਂ ਆਇਆ ਗਿਆ ਕੋਈ ਇਹਨਾਂ ਨੇ ਫਰਾਂਸ ਤੋਂ ਮੰਗਵਾਇਆ ਗਿਆ ਕੋਈ ਕਿੱਥੋਂ ਜਾਣੀ ਇਹਨਾਂ ਨੇ ਸਾਰਾ ਪੂਰਾ ਵਧੀਆ ਹਰੇਕ ਚੀਜ਼ ਬਣਾਈ ਹੋਈ ਆ ਦੇਖਣ ਯੋਗ ਚੀਜ਼ ਆ ਤੁਸੀਂ ਜ਼ਰੂਰ ਇੱਥੇ ਵਿਜਿਟ ਕਰੋ ਆ ਕੇ
एक होर चीज़ है यार इतने ना उदो वो टाइम च इतने जोड़ा टैंपरेचर हों घट्टो घट्ट 50 तो 55 डिग्री के सैलसीयस हों उदो गर्मी बहुत होंगी रेत होंगी इतने जी जी हैंडमेड ना तो वो जी हवा से वो एयर कंडीशन होकर इतने आँदी जिद कि गर्मी बिल्कुल भी नहीं लगती खास चीज पता लगी खास चीज ये जो पेंटिंग हुई है सारी गोल्ड नाल हुई हुई है मास्टर ऑफ आर्ट जिन्हों कहते हैं ना टाइम पे उन्होंने की बाबे अज भी देख लो सारा काम कराया ये राजा रहने का है आगे लगा राजा का उसका रीजन है अपनी पत्नी ना तो मैं बोला कि अनुमान हो जाता अगर अनुमान हो गया तो राजा अलग सोचता जे राजा रानी की लड़ाई हो जाए हाँ जी क्या बेटर राजा ते रानी दोनों का जे वो दोनों ने लड़ पे फिर वो इस पास से कल्ला राजा अलग सोचता काट देंगे इसी करो हाँ इससे फिर सोच लेंगे ऐसे ना घड़ी को रस्सी के सारे बांधे होगा उसको गाड़ी लिफ्ट करते और राजा रानी दूर आ चला चंगा चर लू जिहड़ा ये किला तैयार किया गया वा ये 3 सदियों के पूरा होया वा ये तीजा पार्ट आ किले का यही है कि आप कह सकते भी 50 साल या 100 साल किला तैयार हो गया इस किले को पूरे बनने के लिए पूरे 300 तो 400 साल लगे ने तैयार होने ये थर्ड पार्ट आ किले का लो जी आप कहने होंगे एक कहावत बनी है भी एक दूजे के मोढ़े से चलानी ये वो बंदूक हाँ जिन्हों कहते तेरे दूजे के मोढ़े से चला चलानी पैंती है ये बंदूक है 4 मीटर की बंदूक है ये 4 मीटर की है दोस्तों फिर बंदूक कहते दूजे मोढ़े रख के चलानी पैंती थी ना चलती सी हाथियां उथियां भी धर के चलानी सी हूँ ना चलती लो जी दोस्तों एक सामना अनोखी चीज दिखाई है थोनू इधर गल करो यह वर्ल्ड वार 1 का एरोप्लेन आ ठीक है अज के टाइम से 4 ने सिर्फ उन्हां चो एक इत्थे आ सारी दुनिया वर्ल्ड वार 1 का जहाज आ ते आ डोली आ हवा हार जिहदे विच दी हवा निकलदी आ मतलब गर्मियां वास्ते गर्मी ना लगे ते ओ डोली आ हवा हार मतलब ओ राजे लई आ सर्दियाँ वाली है डोली ठीक है हाँ राजे लिए है ये
ਰਾਣੀ ਵਿਆਹ ਕੇ ਆਉਂਦੀ ਸੀ ਕਿਹਨੂੰ ਵਿਆਹ ਕੇ ਆਉਂਦੀ ਸੀ ਰਾਜਾ ਰਾਣੀ ਨੂੰ ਵਿਆਹ ਕੇ ਲੈ ਕੇ ਆਉਂਦੇ ਸੀ ਇਸ ਡੋਲੀ 'ਚ ਲੈ ਕੇ ਆਉਂਦੇ ਇਸ ਡੋਲੀ 'ਚ ਕਿੰਨੇ ਕੁ ਵਿਆਹ ਹੋਏ ਸੀ ਰਾਜੇ ਦੇ ਕਹਿੰਦੇ ਤਾਂ ਪੰਜ ਆ ਬਾਕੀ ਹੁਣ ਲੈ ਪੰਜ ਐਵੇਂ ਉਹ ਤਾਂ ਕਹਿੰਦਾ 64 ਸੀ ਉਹ ਤਾਂ ਕੈਨੇਡਾ ਕੈਨੇਡਾ ਕੀ ਹੁੰਦਾ ਲੜਪੇ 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 ਮੁੱਕਦੀ ਗੱਲ ਤਾਂ ਮੈਂ ਇਹ ਦੇਖੀ ਆ ਇਹਨਾਂ ਕੋਲ ਸੀ ਪੈਸਾ ਵਾਧੂ ਇਹਨਾਂ ਨੇ ਪੁੱਠੇ ਪੰਗੇ ਲਿੱਤੇ ਆ ਸਾਰੇ ਦੇਖੋ ਜੀ ਇਹ ਜਿਹੜਾ ਨਾ ਪਿੱਛੇ ਆ ਤੁਹਾਨੂੰ ਦਿਖਾ ਰਿਹਾ ਮੇਰੇ ਪਿੱਛੇ ਜਿੱਥੇ ਸਿੱਧੂ ਹੁਣੀ ਖੜ੍ਹੇ ਨੇ ਇੱਥੇ ਰਾਜ ਜਿਹੜੇ ਸੀਗੇ ਜਿਵੇਂ ਬਹਿੰਦੇ ਹੁੰਦੇ ਸੀ ਇੱਥੇ ਨਰਤਕੀਆਂ ਨੱਚਦੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਇਹਨਾਂ ਦੇ ਕਹਿ ਲਾ ਉਹ ਕਿਹੜੀਆਂ ਆਰਕੈਸਟਰ ਵਾਲੀਆਂ ਹੁੰਦੀਆਂ ਨੇ ਜਿਹੜੀਆਂ ਅਤੇ ਉਹ ਨੱਚਦੀਆਂ ਹੁੰਦੀਆਂ ਸੀ ਇੱਥੇ ਅਤੇ ਇਹ ਸਾਰੇ ਬਹਿ ਕੇ ਦੇਖਦੇ ਕਿੱਥੇ 80 ਕਿਲੋ ਲਓ ਜੀ ਜਿਹੜੀਆਂ ਆਹ ਚੀਜ਼ਾਂ ਨੇ ਨਾ ਇਹ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਉੱਧਰ ਵੀ ਦੱਸਿਆ ਵੀ ਇਹ ਜਿਵੇਂ ਬੁੱਢਾ ਦਲ ਵਾਲੇ ਹੁੰਦੇ ਸੀ ਉਹਨਾਂ ਕੋਲ ਆਪਣੇ ਹੈ ਨਹੀਂ ਉਹ ਚਿੰਨ ਜੇ ਨੇ ਇਹ ਇਹਨਾਂ ਕੋਲ ਚਿੰਨ ਸੀਗੇ ਜੀ ਇਹ ਦੇਖੋ ਇਹ ਪੂਰੇ ਨਾ ਗੌਰ ਨਾਲ ਸੁਣਨ ਲੱਗੇ ਹੋਏ ਆ ਅਤੇ ਜੇ ਇਹਨਾਂ ਨੂੰ ਆਥਣੇ ਘਰੇ ਜਾ ਕੇ ਪੁੱਛ ਲਈਏ ਵੀ ਕੀ ਗੱਲਾਂ ਸੀ ਸਾਰੀਆਂ ਭੁੱਲ ਜਾਣਗੇ ਇਹ ਆ ਜੀ ਬੀਕਾਨੇਰ ਦੀ ਸਾਰ ਨੂੰ ਮੇਨ ਚੀਜ਼ ਆ ਜਿਹੜੀ ਓਲਡ ਬੀਕਾਨੇਰ ਇੰਸਟਾਗ੍ਰਾਮ ਤੇ ਜੇ ਤੁਸੀਂ ਸਰਚ ਕਰੋ ਨਾ ਆਹ ਚੀਜ਼ ਮਿਲਣੀ ਆ ਇਹ ਆ ਸਟਰੀਟ ਆ ਬੀਕਾਨੇਰ ਦੀ ਓਲਡ ਸਟਰੀਟ ਆ ਖੜੇ ਆ ਚੋਪਰ ਸਾਰੇ ਚੋਪਰ ਹਾਂਜੀ ਬਾਈ ਕੀ ਖਾ ਰਹੇ ਹੋ ਕੀ ਖਾਣ ਲੱਗੇ ਹੋ ਬਾਬੇ ਬੀਕਾਨੇਰ ਦੀਆਂ ਮਸ਼ਹੂਰ ਜਲੇਬੀਆਂ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਜਿਹੜੀਆਂ ਆਪਣੇ ਏਰੀਆ ਚ ਕਿਤੇ ਨੇੜੇ ਤੇੜੇ ਮਿਲਣੀਆਂ ਵੀ ਨਹੀਂ ਦੇਸੀ ਘਿਓ ਦੀਆਂ ਬਾਈ ਦੇਸੀ ਘਿਓ ਦੀਆਂ ਦੇਸੀ ਘਿਓ ਦੀਆਂ ਸਪੈਸ਼ਲ ਬਹੁਤ ਵਧੀਆ ਟੇਸਟ ਆ ਨਜ਼ਾਰਾ ਆ ਗਿਆ ਖਾ ਕੇ ਲਓ ਜੀ ਬੀਕਾਨੇਰ ਚੋਂ ਨਿਕਲ ਗਏ ਤੇ ਜੈਸਲਮੇਰ ਦੀ ਤਿਆਰੀ ਆ ਜੈਸਲਮੇਰ ਇੱਥੋਂ ਬਸ 2-4 ਘੰਟਿਆਂ ਦੀ ਵਾਟ ਆ ਅਤੇ ਆਪਾਂ ਬੀਕਾਨੇਰ ਬਹੁਤ ਵਧੀਆ ਇੰਜੋਏ ਕੀਤਾ ਅਤੇ ਤੁਸੀਂ ਬਲੌਗ 'ਚ ਮੂਹਰੇ ਦੇਖ ਹੀ ਲਿਆ ਵੀ ਕਿੰਨਾ ਵਧੀਆ ਲੱਗਦਾ ਗਾ ਵੀ ਇੱਥੇ ਪਹੁੰਚ ਕੇ ਬਹੁਤ ਵਧੀਆ ਜਾਣੀ ਸਾਨੂੰ ਮੌਸਮ ਲੋਕਾਂ ਨੇ ਨਾ ਇੱਕ ਮਨ 'ਚ ਵਹਿਮ ਪਿਆ ਵਿਆ ਰਾਜਸਥਾਨ ਅੱਛਾ ਗਰਮੀਆਂ 'ਚ ਜਾਂਦੇ ਹੋ ਗਰਮੀਆਂ 'ਚ ਉਹਨਾਂ ਦੇ ਮਨ 'ਚ ਇਹ ਆ ਵੀ ਰਾਜਸਥਾਨ 'ਚ ਗਰਮੀ ਹੋਈ ਆ ਇਹ ਨਾ ਕਈ ਹੁੰਦੇ ਆ ਵਿੱਚ ਮੰਥ ਹੁੰਦੇ ਆ ਵੀ ਜਿੰਨਾ ਚ ਬਹੁਤ ਵਧੀਆ ਹੁੰਦਾ ਥੋੜਾ ਸੀਗਾ ਸਾਨੂੰ ਵੀ ਐ ਹਾਂ ਪਰ ਸਾਡੇ ਲਈ ਜਿਵੇਂ ਕਹ ਲੋ ਰੱਬ ਦੀ ਕਿਰਪਾ ਵੀ ਸਾਨੂੰ ਵਧੀਆ ਵਿੱਚ ਮੌਸਮ ਬਹੁਤ ਸੋਹਣਾ ਮੌਸਮ ਯਾਰ ਤੁਹਾਡੇ ਸਾਹਮਣੇ ਹੀ ਆ ਬੱਦਲ ਬੁੱਦਲ ਜੇ ਹੋਏ ਵੇ ਆ ਤੇ ਪੂਰਾ ਵਧੀਆ ਮੌਸਮ ਆ ਆ ਬਸ ਹੱਦ ਆ ਇੱਥੇ ਬੀਕਾਨੇਰ ਖਤਮ ਹੋ ਜਾਣਾ ਗਾਹਲੇ ਬਸ ਜੋਧਪੁਰ ਚੱਲ ਪੈਣਾ ਜਾਂ ਜੈਸਲਮੇਰ ਕਹਿੰਦਾ ਜਾਂ ਕੁਛ ਵੀ ਆ ਜੋਧਪੁਰ ਸ਼ੁਰੂ ਹੋ ਜਾਣਾ ਲਓ ਦੇਖੋ ਜੀ ਆਹ ਦਿਨ ਦਾ ਧਵਾ ਕੇ ਲੈ ਕੇ ਆਏ ਸੀਗੇ
ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ।